सरपंच पिंड श्रेष वाला तो असी काफ़ी दिनों तो मेहनत कर रहे हैं 7 नंबर वार्ड वास्ते। बाकी लोगों का बहुत वधिया भरमा हंगारा है क्योंकि बेटी बहुत पढ़ी लिखी हैगी है। असी लोग वार्ड 7 नंबर वास्ते एक बेनती करा भी अपनी एक एक कीमती वोट चो निशान तकड़ी दे मोर ला के साड़ी बेटी साड़ी भैन नूं जिताओ तां जो कि थोड़ियां हर समस्या का हल कर सके। ये क्योंकि आप पढ़ी लिखी होने के नाते इनू पूरी नॉलेज है। बाकी असी इन्हां दे भरा नाल खड़े हाँ, जिथे भी किसी समस्या आऊगी असी नाल खड़ा। बाकी 7 नंबर वार्ड जाके वेख्या भी बहुत ही वड्डियां समस्या, जिवें बिजली घर च वेखो जी लाइट है नहीं गी, उन्हां दे रहिणा नूं छत्तां नहीं हैगियां, इधरले पा उन्होंने पीण नूं पानी नहीं हैगा, आ रेलवे लाइन दे नाल नाल आए हैं जिथे बेचारे वो जुत्तियां दा भी काम करते हैं, तो असी उन्हां उत्थे जाके आए उन्हां कोले भी बेचारे रहिण दी समस्या बड़ी समस्या हैगी, सीवरेज की बड़ी समस्या हैगी है। भी ये कोई जित हार दा सानूं नहीं हैगा, पर ये असी घूम के इन्ना वेख लिया भी इत्थे लोग तंग बड़े ने। असी ये असी वार्ड वासियों नूं ते सारे नूं ये कहने भी सब तो पहला असी इस समस्या का हल जरूर करना, चाहे साडा कुछ भी हो जाए, भी होर कोई करे जां ना करे जां किसी ने वादा पहला कीता जां ना कीता, पर असी दिलों वादा कीता भी असी ये समस्या का हल जिवें मर्जी होवे, क्योंकि असी आपदे पिंडां च भी समस्या का हल करी जांदे ते ये भी साडे भराई ने, गरीब लोग ने भराई ने, ते असी यही हर एक बंदे नूं हर एक भैणा नूं माता नूं वीरां नूं भरावां नूं बजुर्गां नूं साडे वड्डियां नूं यही बेनती करांगे 7 नंबर वार्ड दे विच वोट है जी तकड़ी के निशान से साड़ी बेटी साड़ी भैन शिवानी खड़ी है, क्योंकि असी 5-7-10 सरपंच हाँ, असी ये डोर टू डोर कर रहे हैं क्योंकि असी ये वेख्या भी जी बेटी है वो जज्बा काम करन दा, क्योंकि उन्हें पूरी नॉलेज है। ठीक है, असी यही असी मीडिया के राही यही कहना चाहवांगे भी जिनी भी मीडिया राही जां वध तो वध खबर जाती है भी यही अपील की जाए बेटी नूं एक बार मौका दिता जाए। असी पूरा वार्ड वासियों नूं विश्वास दिवाउने आ भी एक बार मौका दे दिओ, अगली बार तुसीं खुद आके सानूं घरे वोट दोगे भी असी वोट आ जिहड़ी वो बेटी शिवानी नूं पावांगे किसी मर्जी पार्टी वल्लों होवे, क्योंकि सानूं साडे ते भरोसा साडे ते सानूं माण है, साडे पार्टी वर्करां ते माण है, सानूं अपने आप ते माण है भी असी काम की कर सकते हैं, असी जरूर काम करांगे इस समस्या दा असी हल करांगे। ਬਿਜਲੀ ਘਰ ਦੇ ਵਿੱਚ ਹੋ ਕੇ ਆਏ ਸੀ ਤੇ ਜਿਹੜੇ ਉਹਨਾਂ ਨੂੰ ਕੁਝ ਮੰਗਾਂ ਸੀਗੀਆਂ ਉਹਦਾ ਤੁਹਾਡਾ ਕੀ ਕਹਿਣਾ ਜੀ? ਉਹ ਮੰਗਾਂ ਜੀ ਉੱਥੇ ਵਾਕਈ ਗਰੀਬ ਲੋਕ ਨੇ, ਉਹਨਾਂ ਨੇ ਨਾ ਤਾਂ ਲਾਈਟ ਆ ਉੱਥੇ ਨਾ ਪੀਣ ਨੂੰ ਪਾਣੀ, ਉੱਥੇ ਦੱਸੀ ਤੁਹਾਨੂੰ ਸਮੱਸਿਆ ਦੀ ਗੱਲ ਆ, ਪਰ ਅਸੀਂ ਉਹਨਾਂ ਨੇ ਇੱਕ ਵਾਅਦਾ ਜ਼ਰੂਰ ਕਰਕੇ ਆਏ ਹਾਂ ਵੀ ਜੇ ਤੁਹਾਡਾ ਇੱਥੇ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ, ਠੀਕ ਹੈ, ਜਿੰਨੇ ਵੀ ਤੁਹਾਡੇ ਘਰ ਨੇ ਤੁਸੀਂ ਸਾਨੂੰ ਉਹਨਾਂ ਦੀ ਲਿਸਟ ਬਣਾ ਕੇ ਦਿਓ, ਅਸੀਂ ਆਪਦੀ ਪੰਚਾਇਤੀ ਜ਼ਮੀਨ 'ਚੋਂ ਤੁਹਾਨੂੰ ਪਲਾਟ ਕੱਟ ਕੇ ਦਿੰਦੇ ਹਾਂ, ਤੁਹਾਨੂੰ ਸਰਕਾਰ ਵੱਲੋਂ ਰਹਿਣ ਤੱਕ ਮਕਾਨ ਤੱਕ ਲੈ ਕੇ ਦੇਵਾਂਗੇ, ਕਿਉਂਕਿ ਉਹ ਵੀ ਗਰੀਬ ਲੋਕ ਨੇ, ਉਹ ਵੀ ਹਿੰਦੁਸਤਾਨ ਦੇ ਵਾਸੀ ਨੇ, ਉਹਨਾਂ ਦੇ ਵੀ ਰਹਿਣ ਵਾਸਤੇ ਬੰਦੋਬਸਤ ਹੋਣਾ ਚਾਹੀਦਾ, ਉਹਨਾਂ ਦੇ ਬੰਦੋਬਸਤ ਵਾਸਤੇ ਅਸੀਂ ਉਹਨਾਂ ਨਾਲ ਪੱਕਾ ਵਾਅਦਾ ਕਰਕੇ ਆਏ ਹਾਂ ਵੀ ਬੇਸ਼ੱਕ ਤੁਸੀਂ ਜੇ ਇੱਥੇ ਰਹਿਣਾ ਚਾਹੋ ਤਾਂ ਅਸੀਂ ਤੁਹਾਡੇ ਬਿਜਲੀ ਦਾ ਬੰਦੋਬਸਤ ਇੱਥੋਂ ਕੋਸ਼ਿਸ਼ ਕਰਾਂਗੇ ਪੂਰੀ, ਅਤੇ ਜੇ ਇਹ ਨਹੀਂ ਹੁੰਦਾ ਹੱਲ ਤਾਂ ਅਸੀਂ ਤੁਹਾਨੂੰ ਆਪਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਪਿੰਡ ਦੀ ਜ਼ਮੀਨ ਦੇ ਵਿੱਚੋਂ ਅਸੀਂ ਤੁਹਾਨੂੰ ਰਹਿਣ ਨੂੰ ਪਲਾਟ ਤੱਕ ਕੱਟ ਕੇ ਦੇਵਾਂਗੇ, ਇਹਦੇ ਵਿੱਚ ਉਹ ਹੁਣ ਸਾਨੂੰ ਜਿਵੇਂ ਉਹ ਹੰਗਾਰਾ ਦੇਣਗੇ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ। ਸ਼ਿਵਾਨੀ ਨਾਮ ਹੈ ਮੇਰਾ। ਕਿੰਨਾ ਨੰਬਰ ਵਾਰਡ ਤੁਹਾਡਾ ਜੀ? 7 ਨੰਬਰ ਵਾਰਡ। ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ? ਮੈਂ ਆਪਣੇ 7 ਨੰਬਰ ਵਾਰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਉਹ ਤੱਕੜੀ ਦੇ ਨਿਸ਼ਾਨ 'ਤੇ ਬਟਨ ਦਬਾ ਕੇ ਮੈਨੂੰ ਕਾਮਯਾਬ ਬਣਾਉਣ ਤਾਂ ਕਿ ਉਹਨਾਂ ਦੇ ਮੈਂ ਜਿਹੜੀਆਂ ਵੀ ਸਮੱਸਿਆ ਹੈਗੀਆਂ ਉਹਨਾਂ ਨੂੰ ਦੂਰ ਕਰ ਸਕਾਂ। ਅਤੇ ਜੇਕਰ ਤੁਹਾਡੇ ਵਾਰਡ ਵਾਸੀ ਤੁਹਾਨੂੰ ਜੇਤੂ ਬਣਾ ਕੇ ਅੱਗੇ ਲੈ ਕੇ ਜਾਂਦੇ ਹੋ, ਤੁਸੀਂ ਵਾਰਡ ਵਾਸੀਆਂ ਨੂੰ ਕੀ ਕਹੋਗੇ? ਬਿਲਕੁਲ, ਉਹਨਾਂ ਦੀ ਸਮੱਸਿਆ ਜਿਹੜੀਆਂ ਵੀ ਇਹਨਾਂ ਨੂੰ ਆਉਂਦੀਆਂ ਪਈਆਂ ਨੇ ਉਹਨਾਂ ਦਾ ਸਲਿਊਸ਼ਨ ਕਰਾਂਗੀ ਅਤੇ ਆਪਾਂ ਦਿਨ ਰਾਤ ਮਿਹਨਤ ਕਰਕੇ ਮੈਂ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ ਅਤੇ ਇਹੋ ਕਹਿੰਦੀ ਹਾਂ ਕਿ ਮੈਨੂੰ ਸੇਵਾ ਕਰਨ ਦਾ ਮੌਕਾ ਦੇਣ, ਇੱਕ ਵਾਰੀ ਕਾਮਯਾਬ ਕਰਨ। ਮੈਂ ਮੌਜੂਦਾ ਇੱਥੇ ਮੇਰੇ ਮਿਸੀ ਪਿੰਡ ਦੇ ਸਰਪੰਚ ਨੇ ਜੋ ਕਿ ਦੂਜੀ ਵਾਰ ਬਣੇ ਨੇ, ਮਿਹਨਤੀ ਅਤੇ ਇਨਸਾਨ ਬਿਲਕੁਲ ਨੇ, ਮੈਂ ਦੂਜੀ ਵਾਰ ਬਣ ਕਰ ਮਿਹਨਤ ਕਰਕੇ ਬਣਿਆ ਔਰ ਗੁੱਡੀਆ ਇਸ ਨੇ ਸ਼ਿਵਾਨੀ ਨੂੰ ਜਿਤਾਓ ਅਤੇ ਖਰੀ ਬਿਲਕੁਲ ਹਰ ਗੱਲ 'ਤੇ ਉਤਰੇਗੀ, ਸਾਰੀਆਂ ਵਾੜਾਂ 'ਚ ਜੋ ਵੀ ਹੋਵੇਗਾ ਸਾਡਾ ਵਾਅਦਾ ਪੱਕਾ ਬਿਲਕੁਲ। ਛੋਟੀ ਜੀ ਗੁੱਡੀਆ ਔਰ ਪੜ੍ਹੀ ਲਿਖੀ ਔਰ ਬੀਐਡ ਰਾਮਪੁਰ ਸੰਪੂਰਨ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਬਹਿ ਖਾਸ ਹੈ। ਮੈਂ ਅੱਜ 7 ਨੰਬਰ ਵਾਰਡ ਵਿੱਚ ਡੋਰ ਟੂ ਡੋਰ ਜਾ ਕੇ ਦੇਖਿਆ ਕਿ ਅੱਜ ਇੱਕ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਜਿਹੜੇ ਕਿ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਕਈ ਪਰਿਵਾਰ ਛੱਡ ਕੇ ਸਾਡੇ ਅਕਾਲੀ ਦਲ ਸਾਡੀ ਬੇਟੀ ਸ਼ਿਵਾਨੀ ਜੀ ਨੂੰ ਉਹਨਾਂ ਸਮਰਥਨ ਕੀਤਾ। ਸਾਨੂੰ ਉਮੀਦ ਹੈ ਕਿ ਅਸੀਂ ਕਾਫੀ ਮਾਰਜਨ ਨਾਲ ਇਹ ਸੀਟ ਜਿੱਤਾਂਗੇ।